ਸੋ ਮੇਘਰਾਜ ਜੀ, ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਪੁੱਛਾਂਗੇ ਕਿ ਤਰਕਸ਼ੀਲ ਸੁਸਾਇਟੀ ਦਾ ਜਿਹੜਾ ਮੁੱਢ ਹੈ ਉਹ ਕਿਵੇਂ ਵੱਜਿਆ ਅਤੇ ਤੁਹਾਡੇ ਮਨ ਦੇ ਵਿੱਚ ਇਹ ਗੱਲ ਕਿਵੇਂ ਆਈ? ਦੀਵਾਨਾ ਜੀ, ਗੱਲ 1984 ਦੀ ਹੈ। ਮੈਨੂੰ ਸ਼੍ਰੀਲੰਕਾ ਦੇ ਡਾਕਟਰ ਕਾਵੂਰ ਹੋਏ ਨੇ, ਉਹਨਾਂ ਦੀ ਲਿਖੀ ਹੋਈ ਇੱਕ ਅੰਗਰੇਜ਼ੀ ਦੀ ਕਿਤਾਬ ਮਿਲੀ ਸੀ ਜਿਹਦਾ ਨਾਂ ਸੀ ਵੀ ਗੌਨ ਗੌਡਮੈਨ। ਮੈਂ ਉਹ ਕਿਤਾਬ ਪੜ੍ਹੀ, ਮੈਨੂੰ ਉਹ ਕਿਤਾਬ ਬਹੁਤ ਵਧੀਆ ਲੱਗੀ। ਜਿਵੇਂ ਹੁੰਦਾ ਵਧੀਆ ਕਿਤਾਬਾਂ ਆਪਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਪੜ੍ਹਨ ਲਈ ਦਿੰਦੇ ਹਾਂ, ਮੈਂ ਵੀ ਉਹ ਕਿਤਾਬ ਆਪਣੇ ਇੱਕ ਦੋਸਤ ਨੂੰ ਪੜ੍ਹਨ ਲਈ ਦਿੱਤੀ। ਕਿਤਾਬ ਪੜ੍ਹ ਕੇ ਉਹ ਦੋਸਤ ਕਹਿਣ ਲੱਗਿਆ ਕਿ ਮੈਨੂੰ ਇਹ ਕਿਤਾਬ ਪੰਜਾਬੀ ਵਿੱਚ ਚਾਹੀਦੀ ਹੈ, ਮੈਂ 500 ਰੁਪਈਆ ਇਸ ਕਿਤਾਬ ਦੇ ਉੱਪਰ ਖਰਚ ਕਰ ਸਕਦਾ। ਮੈਂ ਉਹਨੂੰ ਪੁੱਛਿਆ ਵੀ ਤੂੰ ਅੰਗਰੇਜ਼ੀ 'ਚ ਕਿਤਾਬ ਪੜ੍ਹ ਲਈ ਹੈ, ਤੂੰ ਪੰਜਾਬੀ ਵਿੱਚ ਕੀ ਕਰਨੀ ਹੈ? ਤਾਂ ਉਹ ਕਹਿਣ ਲੱਗਿਆ ਕਿ ਮੈਂ ਇਸ ਕਿਤਾਬ ਤੋਂ 1500 ਰੁਪਈਏ ਦੀ ਕਮਾਈ ਕਰਨੀ ਹੈ। ਮੈਂ ਉਹਨੂੰ ਫਿਰ ਪੁੱਛਿਆ ਵੀ ਤੂੰ 1500 ਰੁਪਈਆ ਕਿਵੇਂ ਕਮਾਏਗਾ? ਤਾਂ ਉਹ ਕਹਿਣ ਲੱਗਿਆ ਮੇਰੀ ਘਰਵਾਲੀ ਕਿਸੇ ਜੋਸ਼ੀਏ ਚੱਕਰ ਵਿੱਚ ਫਸੀ ਹੋਈ ਹੈ, 3 ਸਾਲਾਂ 'ਚ ਮੇਰੇ ਘਰ ਦੇ ਵਿੱਚੋਂ 3000 ਰੁਪਈਆ ਲੁੱਟ ਕੇ ਲੈ ਕੇ ਜਾ ਚੁੱਕਿਆ। ਉਹ 2 ਸਾਲ ਦੇ ਉਹਦੇ ਉਪਾਅ ਨੇ, ਸਕੀਮਾਂ ਨੇ, ਜਿਹਦੇ ਨਾਲ ਗੱਲ ਇਹ ਹੈ ਵੀ ਉਹ 2 ਸਾਲ ਮੇਰੇ ਘਰ ਵਿੱਚ ਰਹੂਗਾ ਅਤੇ ਇਹਦਾ ਮਤਲਬ 2000 ਰੁਪਈਆ ਹੋਰ ਲੈ ਕੇ ਜਾਊਗਾ। ਜੇ ਮੈਂ ਇਹ ਕਿਤਾਬ ਆਪਣੀ ਘਰਵਾਲੀ ਨੂੰ ਪੜ੍ਹਾ ਦੇਵਾਂ ਜਿਹੜੀ ਸਿਰਫ ਪੰਜਾਬੀ ਵੀ ਪੜ੍ਹ ਸਕਦੀ ਹੈ, ਤਾਂ 500 ਰੁਪਈਆ ਖਰਚ ਕਰਕੇ ਵੀ 1500 ਰੁਪਏ ਦੀ ਕਮਾਈ ਕਰ ਸਕਦਾ। ਮੈਨੂੰ ਉਸ ਅਧਿਆਪਕ ਦੀ ਇਹ ਗੱਲ ਅਪੀਲ ਕਰ ਗਈ ਅਤੇ ਮੈਂ ਉਸ ਕਿਤਾਬ ਦਾ ਅਨੁਵਾਦ ਪੰਜਾਬੀ ਵਿੱਚ ਕੀਤਾ ਅਤੇ ਕਿਤਾਬ ਪੰਜਾਬੀ ਛਪ ਕੇ ਆਈ ਤਾਂ ਤਰਕਸ਼ੀ ਲਹਿਰ ਦੀ ਹੋਣ ਦਾ ਮੁੱਢ ਵੱਜ ਗਿਆ ਅਤੇ ਬਹੁਤ ਸਾਰੇ ਕੇਸਿਸ ਅਸੀਂ ਅੱਜ ਲਗਭਗ 45,000 ਦੇ ਕਰੀਬ ਕੇਸ ਇਸ ਕਿਸਮ ਦੇ ਸੋਲਵ ਕੀਤੇ ਨੇ ਅਤੇ ਲਗਭਗ 300 ਘਰਾਂ ਦੇ ਵਿੱਚੋਂ ਅਸੀਂ ਘਟਨਾਵਾਂ ਬੰਦ ਕੀਤੀਆਂ ਨੇ ਅਤੇ ਇਸ ਤਰ੍ਹਾਂ ਤਰਕਸ਼ੀਲ ਲਹਿਰ ਦਾ ਲਿਟਰੇਚਰ ਹੈ ਜਿਹੜਾ ਉਹਨਾਂ ਘਟਨਾਵਾਂ ਦੇ ਆਧਾਰ ਦੇ ਉੱਪਰ ਹੋਂਦ ਵਿੱਚ ਆਉਂਦਾ ਗਿਆ।